एक बयान यह भी देना चाहिए यूरत वाला खंडा खड़का वाला कि 24 घंटे के अंदर अंदर कौम इनू जिंदा ज मुरदा तख्त साहब पेश करे, फिर देखना चाहिए यूरत वाला फैसला सी। नहीं तो भाई साहब जी मेरे ख्याल में 4 दिन का रौला है, बाद ना हो भी मैं जी पंथ तो माफ़ी मंगदा जथेदार साहब के गोडी हाथ ला लैन तो जफ्फियां पा लैन तो साढ़े वर्गे जड़े एवें खंडा खड़का रहना है ना। श्रोमणी अकाली दल बयान तो सिवाए इन्हें कार्रवाई की की है भाई, होर कोई काम करे तो पटाक दिने मेरे ख्याल के नाल इन्ह ने एक्शन ले लेंगे। आ पिछे जे एक मुंडा टी शर्ट पा के चल गया सी उत्ते परचा दर्ज कराता, एक बीबी ने योगा करता उत्ते परचा दर्ज कराता, तो इन्हें तो बहुत वड्डी गंदी हरकत की है भाई। कौन कहता सी खंडे खंडा खड़का चंडिया होया है, तू संतां दा चंडिया नहीं संतां दा खंडिया होया, तू आ गल्लां करन डिया ना मर्द किसे थां दा है, अपने आप नूं सिख कहना मर्जा नक डोब के, तू मर्जा नक डोब के अपने आप अतवादी कहना, लख की लाणता तेरे वर्गे, तू तेनू ना मैं कंपैरिजन करा ना ते ओ जिहड़ा पुल्ला ओदी औलाद नालों भी तू ज्यादा गंदा है। खंडा खड़काउणा जबान तो लफ्ज़ कढ़न दी कीड़ी गल है, जबान कहिंदी मैनूं मूँह चों कढ़ मैं तैनूं पिंड चों कढ़ के विखाऊं, ये जिहड़ा खंडा खड़काउण वाली गल है ना इन्हां दे पल्ले कख नहीं हैगे, इहदे 40-50 जणे लग जाण तद नहीं खंडा चुक सकदे, उहनां नूं लै के चलिए टाला साहब, ये उदां विचारे दादू लग गए उदों इन्हां दे अतवाद दा रौला ही बण बुण गए, पैसे पुए ओह कट्ठे कीते हुण तक जिहड़े वरतण डिया, बाकी 2 वारी सरकार बण के गरीबां दे खून नचोड़ ले ते ओ अज जिहड़े हैगे आ ओ हराम दीआं कमाईआं फिर रड़कदीआं हुंदीआं ते ओ जिहड़े जथेदारां नूं टारगेट करन डिया, इस करके इन्हां दे माड़े दिनां दी शुरुआत आ। भरा मेरिया चल किसे दिन टाला साहब जे खंडा चुक के विखा दे तूं ते जद तेरा मैं गुलाम हो जाऊं, जे तूं खंडा चुक लिया ते इक हथ नाल खंडा चुकणा, इह बंदा जे उत्थे ही इहनूं अटैक ना हो गया स्कॉट च खड़ना पिया ते फिर मेरा भी नाम बदल दिओ, मैनूं पता जोधे जरनैल ओही ही बापू ही, इक बापू ही आ जिहड़ा खंडा खड़का गया, किसे दी जरूरत हैगी इन्नी कित्थे यार, किहदे नाल कंपैरिजन करदे। आ जिहड़ा तेरे वास्ते बहुत वधिया चीज़ है, इन्हू मेरा वीर ना अपने परिवारक नू कह दी कि ये मेरी सारी जिंदगी दी कमाई आ वा। एक गाना चलदा सी इलेक्शनां च वीर सुखबीर यार, तुहाडी भैण दे जिहड़े हसबैंड ने आदेश प्रताप कैरों जी, एक शरीफ इंसान, उन्हां नू किन्ने कढाया, तलबीर नू किन्ने कढाया, ये बंदे ने की कुछ नहीं कीता उन्हां दे परिवार दे विच वी, इस करके भाई किते ते स्टैंड लै लो यार। ਤੁਸੀਂ 117 ਤੋਂ ਦੋਵਾਂ ਤੇ ਆ ਗਏ, 4-5 ਵਾਰੀ ਤੁਸੀਂ ਹਾਰ ਗਏ, ਕੋਈ ਲਫ਼ਜ਼ਾਂ ਤੇ ਮਾਣ ਮਰਿਆਦਾ ਰੱਖੋ, ਆਪੇ ਬਣਿਆ ਪੰਥ ਦਾ ਰਾਖਾ ਵਾ, ਇਹਨੂੰ ਕੋਈ ਪੰਥ ਨਹੀਂ ਪਸੰਦ ਕਰਦਾ, ਜੇ ਪੰਥ ਦੇ ਨਾਲ ਪਿਆਰ ਹੁੰਦਾ ਕੌਮ ਦੇ ਜਰਨੈਲ ਵੱਲ ਉਂਗਲ ਕਰਦਾ, ਉਸ ਦਰ ਤੇ ਗਾੜੀ ਦਾ ਅਸੀਂ ਇੱਦਾਂ ਝੋਲੀਆਂ ਅੱਡਦੇ ਹਾਂ, ਅਸੀਂ ਮੰਗਤੇ ਹਾਂ ਉਹਨਾਂ ਦਰਾਂ ਦੇ, ਇਹ ਉਸ ਦਰ ਦੇ ਨਾਲ ਮੱਥਾ ਲਊਗਾ ਤੇ ਇਹ ਤਾਂ ਨਹੀਂ ਕੌਮ ਨੇ ਮਾਫ਼ ਕਰਨਾ। ਸ਼੍ਰੋਮਣੀ ਅਕਾਲੀ ਦਲ ਦੇ ਨੇਤਾ ਵਿਰਸਾ ਸਿੰਘ ਬਲਟੋਹਾ ਵੱਲੋਂ ਜਿੱਦਾਂ ਹੀ ਤਖ਼ਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਬਿਆਨ ਦਿੱਤਾ ਗਿਆ, ਉਸ ਤੋਂ ਬਾਅਦ ਲਗਾਤਾਰ ਹੀ ਇਸ ਬਿਆਨ ਤੋਂ ਬਾਅਦ ਪੰਜਾਬ ਦੇ ਵਿੱਚ ਸਿਆਸੀ ਮਾਹੌਲ ਪਕਦਾ ਹੋਇਆ ਨਜ਼ਰ ਆਇਆ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਬੀਤੇ ਦਿਨ ਵਿਰਸਾ ਸਿੰਘ ਬਲਟੋਹੇ ਦੇ ਬਿਆਨ ਤੋਂ ਬਾਅਦ ਨਾਲ ਹੀ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਵੱਲੋਂ ਆਪਣਾ ਅਸਤੀਫੇ ਦਾ ਪੇਸ਼ਕਸ਼ ਜਿਹੜੀ ਸੀ ਕੀਤੀ ਗਈ, ਜਿਸ ਤੋਂ ਬਾਅਦ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਹੈ ਉਹ ਅਸਤੀਫਾ ਨਾ ਮਨਜ਼ੂਰ ਕਰ ਲਿੱਤਾ ਗਿਆ ਹੈ। लेकिन सिख कौम दे विच इन्ना गुस्सा है कि हुण विरसा सिंह बलटोहा दे पुतले फूकने जिहड़े हो शुरू कर दिते गए ने। सिख कौम साडे नाल मौजूद है, सिख आगू साडे नाल मौजूद है, गलबात कर लैणे आ। वीर जी वाहेगुरू जी का खालसा वाहेगुरू जी की फतेह। वाहेगुरू जी का खालसा वाहेगुरू जी की फतेह। ज्ञानी हरप्रीत सिंह हुणां वल्लों बीते दिन कह दिता गया कि वह अपने पद तो अस्तीफा देन जा रहे ने, किस तरह लगता है, क्योंकि सियासतदान हमेशा ही जो है वह इस तरह दे बयानबाजियां देंदे रहिंदे ने, हमेशा ही लोकां नूं डराउंदे धमकाउंदे हुए नज़र आउंदे ने, तुसीं किस तरह देखते हो? देखो सियासतदान ही गुंडागर्दी आ, सियासतदान मेरे पिछे तुसीं देख रहे हो, इस तो वड्डा सियासतदान कोई नहीं होया। इसे करके असीं इत्थे प्रोग्राम कीता, सिख कौम दे महान योधे जरनैल शेरे पंजाब महाराजा रणजीत सिंह, पंजाब ते बहुत छोटा जिहा, तुसीं देखो कित्थों लैके कित्थों तक राज कीता और हर धर्म नूं नाल लैके चले, हर किसी का सत्कार किया। ये राजनीतिक लीडर होंदे आ, इन्हां नूं जदों हुक्म कीता सी ना अकाल तख्त साहब तो अकाली फूला सिंह दे गड़ी सिर झुका के चुक खलो गए सी उत्थे वी, महाराज हुक्म करो, ऐसे जरनैल योधे होंदे आ, ये सियासतदान ने, असल ये सियासतदान थोड़ी आ। ये तो एक बीमारी फैली है अकाली दल के, जिदा करोना वायरस नाम की बीमारी आई सी ना, एक पूरे देश दे विच लॉकडाउन लग गया सी, ये साडी सिख कौम दे विच भी एक करोना नाम की बीमारी, उस तो भी खतरनाक भयानक वायरस आ गया जिहड़ा अकाली दल दे विच, जिहड़ा उन्हां दीआं जड़ां च तेल देण लगा वा। इन्होंने जथेदार लुंगल नहीं चुकी, इन्होंने कौम नूं ललकारता, ये बंदा जिहड़ा दसूगा जिहड़ा हथ खड़े करके आया सी, हर डिबेट दे विच वेख लो तुसीं, इहनूं बोलण दा माझा लाइदा नहीं हैगा, किसे इहनूं मतलब समझदा ही नहीं बंदे नूं, बंदा यार किसी चीज़ की हद हुंदी आ,
ਤੁਸੀਂ 117 ਤੋਂ ਦੋਵਾਂ ਤੇ ਆ ਗਏ, 4-5 ਵਾਰੀ ਤੁਸੀਂ ਹਾਰ ਗਏ, ਕੋਈ ਲਫ਼ਜ਼ਾਂ ਤੇ ਮਾਣ ਮਰਿਆਦਾ ਰੱਖੋ। ਤੁਸੀਂ ਕਿਸ ਨੂੰ ਚੈਲੰਜ ਕਰ ਰਹੇ? ਮੇਰੀ ਪੀਰੀ ਦੇ ਮਾਲਕ 6ਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦਾ ਤਖ਼ਤ ਆ, ਇਸ ਤਖ਼ਤ ਤੋਂ ਵੱਡਾ ਕੋਈ ਤਖ਼ਤ ਨਹੀਂ। ਇੱਥੇ ਵੱਡੇ ਵੱਡੇ ਰਾਜੇ ਵਜ਼ੀਰ ਆਣ ਕੇ ਸਿਰ ਝੁਕਦੇ ਆ, ਤੇ ਇਸ ਤਖ਼ਤ ਦੇ ਥੱਲੇ ਜਿਹੜੇ ਸਿਰ ਲੱਗੇ, ਆਈਟਾਂ ਨਹੀਂ ਲੱਗੀਆਂ। ਇਹਨੂੰ ਵੀ ਪਤਾ ਵਾ ਇਹ ਪੰਥ ਦਾ ਰਾਖਾ ਆਪੇ ਬਣਿਆ, ਆਪੇ ਬਣਿਆ ਪੰਥ ਦਾ ਰਾਖਾ ਵਾ ਇਹ। ਇਹਨੂੰ ਕੋਈ ਪੰਥ ਨਹੀਂ ਪਸੰਦ ਕਰਦਾ। ਜੇ ਪੰਥ ਦੇ ਨਾਲ ਪਿਆਰ ਹੁੰਦਾ ਤੇ ਕੌਮ ਦੇ ਜਰਨੈਲ ਵੱਲ ਉਂਗਲ ਕਰਦਾ ਹੈ। ਲੇਕਿਨ ਜਿਸ ਤਰ੍ਹਾਂ ਦੀ ਭਾਵਕ ਵੀਡੀਓ ਗਿਆਨੀ ਹਰਪ੍ਰੀਤ ਸਿੰਘ ਹੋਣਾ ਵੱਲੋਂ ਪਾਈ ਗਈ, ਤੁਸੀਂ ਜਦੋਂ ਵੀਡੀਓ ਵੇਖੀ ਤੁਹਾਡੇ ਦਿਮਾਗ 'ਚ ਉਸ ਟਾਈਮ ਕੀ ਚੱਲ ਰਿਹਾ? ਮੇਰੇ ਦਿਮਾਗ 'ਚ ਬਹੁਤ ਗੁੱਸਾ ਸੀ, ਬਹੁਤ ਜ਼ਿਆਦਾ ਗੁੱਸਾ ਸੀ ਮੇਰੇ ਦਿਮਾਗ 'ਚ, ਕਿ ਹਰ ਕਿਸੇ ਦੇ ਗੁੱਸਾ ਸੀ। ਸਾਡੇ ਲਈ ਸਾਡੇ ਗੁਰੂ ਦਾ ਤਖ਼ਤ ਆ, ਅਸੀਂ ਉਸ ਤਖ਼ਤ 'ਤੇ ਸਿਰ ਝੁਕਾ ਕੇ ਖਲੋਨੇ ਹਾਂ, ਸਿੰਘ ਸਾਹਿਬ ਉੱਪਰ ਖੜ ਕੇ ਇਹ ਹੁਕਮ ਸੁਣਾਉਂਦੇ ਆ, ਔਰ ਸਾਡਾ ਉਸ ਦਰ 'ਤੇ ਗਾੜੀ ਦਾ ਅਸੀਂ ਇੱਦਾਂ ਝੋਲੀਆਂ ਅੱਡਦੇ ਹਾਂ। ਅਸੀਂ ਮੰਗਤੇ ਹਾਂ ਉਹਨਾਂ ਦਰਾਂ ਦੇ, ਅਤੇ ਇਹ ਉਸ ਦਰ ਦੇ ਨਾਲ ਮੱਥਾ ਲਊਗਾ ਤਾਂ ਇਹ ਤਾਂ ਨਹੀਂ ਕੌਮ ਨੇ ਮਾਫ਼ ਕਰਨਾ। ਮੇਰੀ ਸਿੰਘ ਸਾਹਿਬ ਨੂੰ ਬੇਨਤੀ ਆ ਕਿ ਸਿੰਘ ਸਾਹਿਬ ਅੱਜ ਇਹਨਾਂ ਤੁਹਾਡੇ ਲਈ ਇੱਕ ਉਂਗਲ ਕੀਤੀ, ਇੱਕ ਘਟੀਆ ਬੰਦੇ ਨੇ, ਔਰ ਹਰ ਪਾਰਟੀ ਦਾ ਬੰਦਾ ਜਿਹੜਾ ਪਾਰਟੀਬਾਜ਼ੀ ਤੋਂ ਉੱਠ ਕੇ ਇਨਸਾਨੀਅਤ ਦੇ ਨਾਤੇ ਤੁਹਾਡੇ ਨਾਲ ਸਿਰ ਝੁਕਾ ਕੇ ਖਲੋ ਗਿਆ, ਸਾਰੀ ਕੌਮ ਖਲੋਗੀ। ਹੁਣ ਤੁਸੀਂ ਵੀ ਆਪਣੇ ਸਟੈਂਡ 'ਤੇ ਰਹੋ, ਇਹਨੂੰ ਪੰਥ ਦੇ ਵਿੱਚੋਂ ਛੇਕੋ, ਔਰ ਅਕਾਲੀ ਦਲ ਦੇ ਵਿੱਚ ਜੇ ਕਿਤੇ ਥੋੜ੍ਹਾ ਜਿਹਾ ਬਹੁਤਾ ਵੀ ਹੈਗਾ ਨਾ ਕਿਤੇ ਸਟੈਂਡ ਉਹਨਾਂ ਦਾ, ਮੈਨੂੰ ਨਹੀਂ ਲੱਗਦਾ ਹੈਗਾ, ਜੇ ਕਿਤੇ ਹੈਗਾ ਵਾ ਤਾਂ ਅੱਜ ਮਜੀਠੀਆ ਔਰ ਸੁਖਬੀਰ ਬਾਦਲ। ਲੋਕ ਪੁੱਛ ਰਹੇ ਕਹਿੰਦੇ ਕਿੱਥੇ ਆ, ਇੱਕ ਗਾਣਾ ਚੱਲਦਾ ਸੀ ਇਲੈਕਸ਼ਨਾਂ 'ਚ ਵੀਰ ਸੁਖਬੀਰ, ਯਾਰ ਤੁਹਾਡੀ ਭੈਣ ਦੇ ਜਿਹੜੇ ਹਸਬੈਂਡ ਨੇ ਆਦੇਸ਼ ਪ੍ਰਤਾਪ ਕੈਰੋਂ ਜੀ, ਇੱਕ ਸ਼ਰੀਫ ਇਨਸਾਨ, ਉਹਨਾਂ ਨੂੰ ਕਿੰਨੇ ਕਢਾਇਆ, ਤਲਬੀਰ ਨੂੰ ਕਿੰਨੇ ਕਢਾਇਆ, ਇਹ ਬੰਦੇ ਨੇ ਕੀ ਕੁਝ ਨਹੀਂ ਕੀਤਾ ਉਹਨਾਂ ਦੇ ਪਰਿਵਾਰ ਦੇ ਵਿੱਚ ਵੀ। ਇਸ ਕਰਕੇ ਭਾਈ ਕਿਤੇ ਤਾਂ ਸਟੈਂਡ ਲੈ ਲਓ ਯਾਰ, ਅੱਜ ਲੋਕ ਤੁਹਾਡੇ ਵੇਖ ਰਹੇ ਆ, ਕਿੱਥੋਂ ਤਾਕੇ ਨੇ ਜਾਤਾਂ ਤੌਰ 'ਤੇ ਬੰਦੇ ਨੇ ਬੋਲਤੀਆਂ, ਧੀਆਂ ਭੈਣਾਂ ਨੂੰ ਬਚਾਉਣ ਵਾਲਾ ਤਖ਼ਤ ਉੱਧਰ ਨੂੰ ਉਂਗਲ ਕਰਤੀ, ਇੰਨੀ ਹੈਸੀਅਤ ਹੈਗੀ ਬੰਦਿਆਂ ਦੀ? ਸਿਆਣੇ ਕਹਿੰਦੇ ਨਮਕ ਸਵਾਦ ਅਨੁਸਾਰ ਅਤੇ ਗੱਲ ਔਕਾਦ ਅਨੁਸਾਰ ਕਰੀਦੀ ਹੈ। ਇੰਨੀ ਕਿਸੇ ਦੀ ਔਕਾਦ ਨਹੀਂ ਕਿਸੇ ਰਾਜਨੀਤਿਕ ਬੰਦੇ ਦੀ, ਉਸ ਤਖ਼ਤ ਵੱਲ ਜਿਹੜਾ ਸਿਰ ਚੁੱਕੇ, ਜਿਹਨੇ ਰੱਬ ਦੇ ਘਰ ਨਾਲ ਮੱਥਾ ਲਾ ਲਿਆ, ਉਹ ਸਮਝੋ ਮਾੜੇ ਦਿਨਾਂ ਦੀ ਨਿਸ਼ਾਨੀ ਆ। ਜਿਹੜੇ ਬੰਦੇ ਪਾਪ ਬਹੁਤ ਜ਼ਿਆਦਾ ਇਹਨਾਂ ਨੇ ਕੀਤੇ ਆ, ਰਾਮ ਰਹੀਮ ਨੂੰ ਮਾਫ਼ੀ ਦਿਵਾਉਣ ਦੇ ਵਿੱਚ, ਬੇਅਦਮੀਆਂ, ਗੋਲੀ ਕਾਂਡ, ਕਿਹੜਾ ਕੰਮ ਨਹੀਂ ਆ, 328 ਸਰੂਪ, ਹਰ ਕੰਮ ਇਹਨਾਂ ਨੇ ਬੇੜਾ ਗਰਕ ਕਰਤਾ ਮਾਝੇ ਦੇ ਵਿੱਚ। ਇਹ ਸਟੇਜਾਂ 'ਤੇ ਪਤਾ ਚਾਰ ਕਿ ਇਹਨਾਂ ਦੇ ਸ਼ਲਾਰੂ ਜੇ ਮਗਰ ਬੋਲਦੇ ਆ ਮਾਝੇ ਦੇ ਉਹ ਯਾਰ ਮਾਝੇ ਦਾ ਜਰਨੈਲ ਕੌਣ ਸੀ? ਮਾਝੇ ਦਾ ਜਰਨੈਲ ਆ ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ, ਜਿਹਨਾਂ ਗੁਰੂ ਸਾਹਿਬ ਨੂੰ ਸੀਸ ਭੇਟ ਕਰਤਾ। ਇਹਨਾਂ ਕੀ ਕੀਤਾ? ਇਹਨਾਂ ਦੇ ਤਾਂ ਨਾਮ ਅਗਰ ਸਿੰਘ ਵੀ ਨਹੀਂ ਲੱਗਣਾ ਚਾਹੀਦਾ, ਜਿਹੜੇ ਜਾ ਕੇ ਸਿੰਘ ਸਾਹਿਬ ਨੂੰ ਚੈਲੰਜ ਕਰਦੇ ਆ, ਉਹਨਾਂ ਨੂੰ ਧਮਕੀਆਂ ਦਿੰਦੇ ਆ। ਅੱਜ CM ਸਾਹਿਬ ਨੂੰ ਔਰ ਦੇਸ਼ ਦੇ ਜਿੰਨੇ ਵੀ ਰਾਜਨੀਤਿਕ ਲੋਕ ਆ ਇਹਦੇ 'ਤੇ NSA ਲਾਉਣ, ਇਸ ਬੰਦੇ ਨੇ ਬਿਆਨ ਦਿੱਤਾ ਅਤੇ ਦਿੱਤਾ ਕੀਤਾ, ਇੱਦਾਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਹਿੰਮਤਾਂ ਵੱਜਣਗੀਆਂ ਕਿਸੇ ਦੀਆਂ। ਲੇਕਿਨ ਖੰਡੇ ਨਾਲ ਖੰਡਾ ਖੜਕਾਉਣ ਦੀ ਗੱਲ ਕੀਤੀ ਗਈ, ਸੰਤ ਸਿਪਾਹੀ ਗਰੁੱਪ ਤੋਂ ਤੁਸੀਂ ਨਾਲ ਹੋ, ਲਗਾਤਾਰ ਦੇਖਿਆ ਸੀਗਾ ਕਿ ਇਸ ਤਰ੍ਹਾਂ ਦੇ ਲੀਡਰਾਂ ਵੱਲੋਂ ਇਸ ਤਰ੍ਹਾਂ ਬਿਆਨ ਦਿੱਤੇ ਗਏ, ਹੁਣ ਜਥੇਦਾਰਾਂ ਨੂੰ ਲੈ ਕੇ ਕਹਿੰਦੇ ਖੰਡਾ ਖੜਕਾਵਾਂਗਾ ਪੂਰਾ ਮੈਂ। ਦੇਖੋ ਗੱਲ ਇਸ ਤਰ੍ਹਾਂ ਵਾ ਵੀ ਜੇ ਉਹਦੀ ਹਿੰਮਤ ਆ, ਉਹਨੇ ਤਾਂ ਕਹਿ ਦਿੱਤਾ, ਹੁਣ ਸਾਡੇ ਜਥੇਦਾਰਾਂ ਨੂੰ ਵੇਖਣਾ ਪੈਣਾ ਨਾ, ਇਹਨਾਂ ਨੂੰ ਸੁੱਤੇ ਸੁੱਤਿਆਂ ਅਕਾਲੀ ਫੂਲਾ ਸਿੰਘ ਦਾ ਅਵਾਰਡ ਤਾਂ ਮਿਲ ਜਾਂਦਾ। ਅਕਾਲੀ ਫੂਲਾ ਸਿੰਘ ਦੇ ਅਵਾਰਡ ਲੈਣੇ ਸੌਖੇ ਆ, ਪਰ ਅਕਾਲੀ ਫੂਲਾ ਸਿੰਘ ਵਰਗੀ ਯੁਰਤ ਅਤੇ ਉੱਦਾਂ ਦੇ ਫੈਸਲੇ ਲੈਣੇ ਬਹੁਤ ਜ਼ਰੂਰੀ ਹੈ ਅੱਜ ਦੇ ਸਮੇਂ ਦੇ ਵਿੱਚ ਮੇਰੇ ਖਿਆਲ ਦੇ ਨਾਲ। ਜੇਕਰ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਇਹਨਾਂ ਨੇ ਜਾਤੀ ਦੇ ਤੌਰ 'ਤੇ ਟਾਰਗੇਟ ਕੀਤਾ, ਉਹਨਾਂ ਦੇ ਪਰਿਵਾਰ ਦੇ ਉੱਪਰ ਨਿੱਜੀ ਟਿੱਪਣੀਆਂ ਕੀਤੀਆਂ, ਤਾਂ ਮੇਰੇ ਖਿਆਲ ਦੇ ਨਾਲ ਨਾਲ ਅੱਜ ਗਿਆਨੀ ਰਘਵੀਰ ਸਿੰਘ ਨੇ ਬਿਆਨ ਦੇ ਦਿੱਤਾ ਉਹਨਾਂ ਨੇ ਕਿ ਭਾਈ ਅਸੀਂ ਵੀ ਸਾਰੇ ਜਥੇਦਾਰ ਜਿਹੜਾ ਵਾ ਅਸਤੀਫਾ ਦੇਵਾਂਗੇ। ਉਹਦੇ ਨਾਲ ਦੇ ਨਾਲ ਇੱਕ ਬਿਆਨ ਇਹ ਵੀ ਦੇਣਾ ਚਾਹੀਦਾ ਸੀ ਯੁਰਤ ਵਾਲਾ, ਖੰਡਾ ਖੜਕਾਉਣ ਵਾਲਾ, ਕਿ 24 ਘੰਟਿਆਂ ਦੇ ਅੰਦਰ ਅੰਦਰ ਕੌਮ ਇਹਨੂੰ ਜਿੰਦਾ ਜਾਂ ਮੁਰਦਾ ਤਖ਼ਤ ਸਾਹਿਬ ਪੇਸ਼ ਕਰੇ, ਫਿਰ ਦੇਖਣਾ ਚਾਹੀਦਾ ਸੀ ਇਹ ਯੁਰਤ ਵਾਲਾ ਫੈਸਲਾ ਸੀ, ਹੈ ਨਾ? ਨਹੀਂ ਤਾਂ ਭਾਈ ਸਾਹਿਬ ਜੀ ਮੇਰੇ ਖਿਆਲ ਨਾਲ ਚਾਰ ਕੁ ਦਿਨ ਦਾ ਰੌਲਾ ਹੈ। ਬਾਅਦ ਵਿੱਚ ਇਹ ਨਾ ਹੋਵੇ ਕਿਤੇ ਵੀ ਮੈਂ ਜੀ ਪੰਥ ਤੋਂ ਮਾਫ਼ੀ ਮੰਗਦਾ, ਜਥੇਦਾਰ ਸਾਹਿਬ ਦੇ ਗੋਡੀ ਹੱਥ ਲਾ ਜਾਣ, ਉਹ ਜੱਫੀਆਂ ਪਾ ਲੈਣ, ਅਤੇ ਸਾਡੇ ਵਰਗੇ ਜਿਹੜੇ ਐਵੇਂ ਹੀ ਖੰਡਾ ਖੜਕਾਉਂਦੇ ਰਹਿਣਾ, ਹੈ ਨਾ? ਦੂਜੀ ਚੀਜ਼ ਜਿੰਨੀ ਇਹਦੀ ਕੁੱਤੇ ਖਾਣੀ ਹੋ ਗਈ ਹੈ, ਠੀਕ ਆ, ਚਾਹੇ ਪੰਜਾਬੀਅਤ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹਦੀ ਕੁੱਤੇ ਖਾਣੀ ਕੀਤੀ ਆ, ਮੇਰੇ ਖਿਆਲ ਦੇ ਨਾਲ ਇਹ 2-4 ਦਿਨਾਂ ਵਿੱਚ ਵਹਿ ਸ਼ਰਮ ਨਾਲ ਨੱਕ ਡੁੱਬ ਕੇ ਮਰ ਜੂਗਾ। ਉਹਦੇ ਨਾਲ ਦੇ ਨਾਲ ਇੱਕ ਮੈਂ ਗੱਲ ਹੋਰ ਕਹਿਣਾ ਚਾਹੁੰਦਾ ਭਾਈ, ਜੇ ਫੈਸਲਾ ਲੈਣਾ ਘੱਟ ਤਗੜੇ ਹੋ ਕੇ ਫੈਸਲਾ ਲਿਓ, ਇਹਦੀ ਭੋਗ 'ਤੇ ਵੀ ਕੋਈ ਨਾ ਪਹੁੰਚਿਓ। ਇਹ ਨਾ ਹੋਵੇ ਕਿ ਜਿਹੜੇ ਜਥੇਦਾਰ ਬਿਆਨ ਦੇਣੇ ਕੱਲ੍ਹ ਨੂੰ ਉਹੀ ਉਹ ਲੋਈ ਲੈ ਕੇ ਇੱਥੇ ਪਹੁੰਚੇ ਹੋਣ। ਲੇਕਿਨ ਅਕਾਲੀ ਦਲ ਦੀ ਵੀਰ ਹੋਣਾ ਨੇ ਗੱਲ ਕੀਤੀ, ਸੋਨੂੰ ਹੋਣਾ ਨੇ ਕਹਿੰਦੇ ਕਿ ਅਕਾਲੀ ਦਲ ਨੂੰ ਕੋਈ ਨਾ ਕੋਈ ਸਟੈਂਡ ਲੈਣਾ ਚਾਹੀਦਾ ਸੀ। ਅਕਾਲੀ ਦਲ ਤਾਂ ਫਿਰ ਦੁਬਾਰਾ ਜਾ ਕੇ ਗਿਆਨੀ ਹਰਪ੍ਰੀਤ ਸਿੰਘ ਹੋਣਾ ਦੇ ਲਾ ਕੇ ਬੈਠ ਗਿਆ, ਬੜੇ ਲੀਡਰ ਜਾ ਕੇ ਉੱਥੇ ਬੈਠਦੇ ਹੋਏ ਨਜ਼ਰ ਆ ਰਹੇ, ਮਨਾਉਂਦੇ ਨੇ ਉਹਨਾਂ ਨੂੰ, ਕੀ ਮਨਾਇਆ ਜਾਵੇ, ਕਿਸ ਤਰ੍ਹਾਂ ਲੱਗਦਾ ਤੁਹਾਨੂੰ? ਦੇਖੋ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਅਕਾਲੀ ਦਲ ਦਾ ਪਤਾ ਨਹੀਂ ਕਿਹੜਾ ਵਿਰਸਾ ਸੀ ਜਿਹੜਾ ਸਿੱਖੀ ਵਿਰਸੇ ਨੂੰ ਖਰਾਬ ਕਰ ਗਿਆ। ਇਹ ਅਕਾਲੀ ਦਲ ਜਵਾਬ ਦੇਵੇ ਨਾ ਮੇਰੇ ਵੀਰ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਭਾਜੀ ਅੱਜ ਕਿਉਂ ਚੁੱਪ ਆ? ਪੰਥ ਖੜ ਗਿਆ ਸਿੰਘ ਸਾਹਿਬਾਂ ਦੇ ਨਾਲ, ਸ਼੍ਰੀ ਅਕਾਲ ਤਖ਼ਤ ਦੇ ਜਥੇਦਾਰ ਵੀ ਖੜ ਗਏ ਨਾਲ, ਹੈ ਨਾ, ਨੁਮਾਇੰਦੇ ਵੀ ਖੜ ਗਏ ਨਾਲ। ਸ਼੍ਰੋਮਣੀ ਅਕਾਲੀ ਦਲ ਬਿਆਨਾਂ ਤੋਂ ਸਿਵਾਏ ਇਹਨੇ ਕਾਰਵਾਈ ਕੀ ਕੀਤੀ ਆ ਭਾਈ? ਹੋਰ ਕੋਈ ਕੰਮ ਕਰੇ ਤਾਂ ਪਟਾ
एक मुंडा टी शर्ट पा के चल गया सी उत्ते परचा दर्ज कराता, एक बीबी ने योगा करता उत्ते परचा दर्ज कराता। तो इन्हें तो बहुत वड्डी गंदी हरकत की है भाई, आम सिख नू नहीं जथेदार नू टारगेट किया है। पहल के आधार से श्रोमणी गुरुद्वारा प्रबंधक कमेटी नू मेरे ख्याल से इलेक्शन लाना चाहिए है कि एन एस ए छोड़ो नाल दी नाल भाजी एस सी भी एस सी एक्ट भी नाल दर्ज होना चाहिए। ठीक है, दूजी चीज़ ये है भाई डिब्रूगढ़ जेलों इन्हना इन्ह कंजर वास्ते क्यों नहीं बनिया, ये जवाब देन ना आम बंद वास्ते ही आ। अज जेकर भगवंत मान की सरकार देवे सब कुछ हो रहा, अज भगवंत मान नहीं बोलिया मेरा वीर है, नहीं तो भगवंत मान साहब न मैं पुछता ना कि गल इन्हों लोगों बागड़े बिल्लिया वास्ते एन एस ए क्यों नहीं पाई, इन्होंने वास्ते डिब्रूगढ़ जेल क्यों नहीं। अज उन्हां दियां मावां दे कलेजे ठंडे हो जाते माना जेकर इहोजे बागड़ बिल्लिया नू रातों रात ही डिब्रूगढ़ सुट्टिया दा जकारे दे जकारा लगना ही मित्र कि जेड़ा जेड़ा श्रोमणी अकाली दल काम नहीं कर सकी भगवंत मान सरकार कर गई। एक किते ए ना होवे कि कुत्ती चोरां नाल रली है, ये गल दा डारा सानू मेरे मित्र प्यारे। लेकिन सोनू जी तुहानू की लगता जिहड़ा बयान सीगा खंडे नाल खंडा खड़काउण नू, तुसीं उहनू किस तरह देखदे हो? मैनूं तां इह नहीं समझ आउंदी वी खंडा खड़काउणा किन्ने इहनां ने, खंडे दा वेट पता किन्ना हुंदा वा, इन्हों स्कॉट दाखिल करवा पड़ा खंडा चुक लैन पहले इन्ने जुगे है खंडे ना कितों खड़काने भाजी, खंडा खड़काना जबान तो लफ्ज कढ़न की कड़ी गल है, जबान कहती मैंने मुँह चो कड़ मैं तेन पिंड चो कड़ के विखाऊ, ये जिहड़ा खंडा खड़काने वाली गल है ना इन्होंने पले कख नहीं है, तो 40-50 जने लग जाने तद नहीं खंडा चुक सकते, उन्होंने लैके चलिए टाला साहब। खंडा खड़काया बाबे दीप सिंह ने, अकाली फूला सिंह ने, हरी सिंह नलुए ने, यार उन्होंने कंपेरिजन करी जाते इन्हों, ये खंडा खड़काने जोगे नहीं है, ये पुलिस कितने पै गई जो आ गया इधरों उधरों के भरावा लुक जाते हैं, इन्हें कितने खंडा खड़काना, इस करके इन्हों कंपेरिजन करो, ये लफ्ज़ां दा भी यूज़ नहीं करना चाहिए, ये भी पाप है। इस करके जे कि साढ़े चो भी किसी चो बोले गए तो असं भी उस चीज़ की माफ़ी मांगते हैं। खंडा खड़काने का मतलब की आ, वो जरनैल योधे जिहड़े खड़का के कोई नहीं खड़का सकता, ना साडी इन्नी हैसियत आ खंडे नूं चुकण दे लई हत्थां च जान चाहिए आ, इस करके पहले इतिहास पढ़ लेने, इन्हों पता नहीं मेरे भावों नू ये उदा बेचारे दादू लग गए उदो इन्हों के अतवाद का रौला ही बन बुन गए, पैसे पुहे वो कट्ठे किए हूँ तक जो वरतन डे आ, बाकी दो वारी सरकार बन गई गरीबों के खून नचोड़ ले तो अज जे है वो हराम दियां कमाइया फिर रड़क दियां दियां ते ओ जिहड़े जथेदारां नूं टारगेट करन डे आ, इस करके इन्हां दे माड़े दिनां दी शुरुआत आ। जी जी की कहना चाहोगे जी? तुसीं कौन कहिंदा सी खंडे नाल खंडा खड़काउणा? विसल सिंह बलटोहा। इहनूं पुछ भरावा जदों खंडा खड़काउण दी वेला उदों ते बाहां खड़ियां करके बाहरों आ गया हां, किहड़ा खंडे दे गल्लां करदा भाई? मेरी गल इह कौड़ा सच आ, जिद्दण मामा खंडा खड़काउंदा वेला है उदण संतां नूं कहिंदा मैं संतां दा चंडिया होया है, वो तू संतां दा चंडिया नहीं संतां दा खंडिया होया तू है, वो जिन्हां ने गल कीती सी खंडा ना खट्टा खड़काउण दी भाई उत्थे वो कहिंदे सी मेरा शरीर लैके मेरी मिट्टी लैके जाणगे, वो काम होया ते जदों आ गल्लां करन डिया ना मर्द किसे थां दा है, वो अपने आप नूं सिख कहिंदा मर्जा नक डोब के, वो तू मर्जा नक डोब के अपने आप नूं अतवादी कहिंदा, लख दी लाणत तेरे वर्गे तू तेनूं ना मैं कंपैरिजन करा ना, तो वह जरा पूला औलाद नालों भी तू ज़्यादा गंदा है, एक गल मेरी याद रख ला तू वो नालों भी गंदा ही समझ लग गई, खंडा खड़काउणा तो बाद बयान दा भी खंडा खड़काउणा वा मामा तेरे को दातन चुकी नहीं जान दी, साडा वादा हो गया भी भरा मेरे चल किसे दिन टाला साहब जे खंडा चुक के विखा दे तू ते जा तेरा मैं गुलाम हो जू, जे तू खंडा चुक लिया तो एक हथ ना खंडा चुकना, ये बंदा जो उत्थे ही इहनू अटैक ना हो गया स्कॉट च खड़ना पे तो फिर मेरा भी नाम बदल दे, मैनू पता जोधे जरनैल उही ही बापू ही एक बापू ही जिहड़ा खंडा खड़का गया, किसे दी जरूरत हैगी इन्नी कित्थे यार किहदे नाल कंपैरिजन कर ले। लेकिन जिस तरह ज्ञानी हरप्रीत सिंह हुणे भावुक होए तुहानू लगदा कि एक बाप दीआं अखां सीआं उस नाम हुंदे ने ओह साडे सत्कारयोग आ सिंह साहब साडे इत्थे वसदे आ, ओह जदों जांदे आ ना साडे सिर ऐ झुकदे आ ते जदों इह जांदे साडे मूंह परे नूं हो जांदे, इहनां नूं वेख के नहीं अहीं राजी, ओह साडे सिंह साहब आ साडे सत्कारयोग आ मेरे तुहाडे सारिआं दे, तो वह गुरु का तख्त आड़ी सारी कायनात का सिर झुकता उस तख्त से बैठे ना जेडे तो वो मीरी पीरी के मालिक छेवें पातशाह गुरु हरगोबिंद साहब का तख्त आ, साडे लई सर्व उच्च तख्त साडे पातशाह दा साडे गुरु दी उस तख्त नूं सिर झुकदा वा, इहो जिहे लीडर रूडर कई आउंदे ना ही इन्हां नूं समझदे को ते ना ही समझणा, इह माझे दे मझैल आ, आ लोक लग के वार करने सानूं नहीं आउंदे, असीं सानूं तां ही भाउ कहिंदे जो कहिंदे खुल के कहिंदे शरेआम कहिंदे, असीं इहदा विरोध करदे डट के करदे, सिंह साहब दे नाल चट्टान वांग खड़े आ, साडे सिंह साहब का सत्कार साडे लई उदां ही बनिया रहना आखिरी साह तक बनिया रहना, इहो जिहे हंकारी बंदे दा असीं बाइकआउट करदे। बिल्कुल दविंदर भी जी तुहाडे घर वी धीआं ने की लगदा कि वह बाप दीआं अखां सीगीआं जिहड़ीआं नम हुंदीआं नज़र आईआं? बिल्कुल जी बिल्कुल, वेखो सिंह साहब दीआं बच्चियां जिहड़ीआं ना पंथ दीआं बच्चियां है साडीआं बच्चियां नहीं मेरे वीरो, ठीक है, इस करके ना पंथ उहनां दे नाल खड़ा, इहनूं शर्म नाल नक डोब के मर जाणा चाहीदा सी, अज जिहड़ा इस बंदे ने करतूत कीती ना मेरे वीर, ठीक है,
मैं तेरे वास्ते भरावा गिफ्ट लैके आया हाँ, मैनू तेरे घर का तो नहीं पता तो ना मैं आना ही तेरे गंदे तेरे गंदे बंदे वास्ते, लेकिन आ जड़ा तेरे वास्ते बहुत वधिया चीज़ है, इनू मेरा वीर ना अपने परिवारक नू कह दी कि ये मेरी सारी जिंदगी की कमाई आ वा, ये तगमा ये पुरस्कार तेरी सारी जिंदगी की कमाई है, अपने आप नू नमाणा सिख कहना, सिख धियां भैणां दे पड़दे कजदे आ, धियां भैणां नू नंगियां करन दी गल नहीं करदे, इस करके मित्र प्यारे आ तेरे वास्ते हार आ, तेनू मुबारक होवे, तगड़ा होके इदां दे बयान दे ਤਾਂ ਜੋ ਵੱਡੇ ਵੱਡੇ ਹਾਰ ਆਪਾਂ ਜਿਹੜੇ ਆ ਵਧੀਆ ਤੋਂ ਵਧੀਆ ਛਿੱਤਰਾਂ ਦਾ ਹਾਰ ਜਿਹੜਾ ਵਾ ਤੇਰੇ ਵਾਸਤੇ ਲੈ ਕੇ ਆਈਏ ਮੇਰੇ ਵੀਰੇ। ਲੇਕਿਨ ਦਵਿੰਦਰ ਵੀਰ ਜੀ ਇਸ ਟੌਪਿਕ ਤੋਂ ਅਗਰ ਦੂਸਰੇ ਗੱਲ ਕੀਤੀ ਜਾਵੇ, ਪੰਜਾਬ ਦੇ ਵਿੱਚ ਸਰਪੰਚੀ ਦੀਆਂ ਇਲੈਕਸ਼ਨਾਂ ਹੋਈਆਂ, ਤੁਸੀਂ ਵੀ ਤੁਹਾਨੂੰ ਵੇਖਿਆ ਤੁਸੀਂ ਬੜੇ ਸਰਗਰਮ ਨਜ਼ਰ ਆਏ, ਤੁਸੀਂ ਵੀ ਵੋਟ ਕਾਸਟ ਕੀਤੀ ਹੋਊਗੀ, ਜਿਸ ਤਰ੍ਹਾਂ ਪੰਜਾਬ ਦੇ ਹਾਲਾਤ ਸੀਗੇ ਤੁਹਾਨੂੰ ਲੱਗਾ ਕਿ ਪੰਜਾਬ ਦੇ ਵਿੱਚ ਇਹ ਹਾਲਾਤ ਹੋਣੇ ਚਾਹੀਦੇ ਇਸ ਇਲੈਕਸ਼ਨ ਨੂੰ ਲੈ ਕੇ? ਦੇਖੋ ਗੱਲ ਇਸ ਤਰ੍ਹਾਂ ਵਾ ਕਿ ਵੋਟ ਪੈਣੀਆਂ ਸਮੇਂ ਦੇ ਮੁਤਾਬਕ ਜ਼ਰੂਰੀ ਹੈ, ਪਰ ਇਹੋ ਜਿਹੇ ਕੰਜਰਾਂ ਨੂੰ ਵੋਟਾਂ ਪੈਣੀਆਂ ਇਹ ਜ਼ਰੂਰੀ ਨਹੀਂ ਆ, ਠੀਕ ਆ। ਇਨ ਇਹ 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 ਲੋਕ ਪਤਾ ਕਰਦੇ ਆ ਜਿੰਨਾ ਐਸੀ ਭਾਈਚਾਰਿਆਂ ਦੀਆਂ ਵੋਟਾਂ ਲੈਂਦੇ ਆ, ਜਿਨ੍ਹਾਂ ਦੇ ਨਿਆਣੇ ਦੇ ਨਲੀਆਂ ਚੱਟਦੀਆਂ ਬਾਅਦ 'ਚ ਉਹਨਾਂ ਨੂੰ ਇਹ ਚੂੜੇ 'ਤੇ ਗੱਲ ਦੱਸਦੇ ਆ। ਮੈਂ ਗੱਲ ਕਹਿੰਦਾ ਤੇਰਾ ਕੋਈ ਬਾਟ ਤੇਰਾ ਬਾਈਕਾਟ ਸ਼੍ਰੋਮਣੀ ਅਕਾਲੀ ਦਲ ਕਰੇ ਨਾ ਕਰੇ, ਉਹ ਲਾਣਤੀ ਆ ਬੰਦੇ ਆ, ਐਸੀ ਸਮਾਜ ਨੇ ਤੇਰਾ ਬਾਈਕਾਟ ਕਰਤਾ ਹੀ, ਮੈਂ ਓਬੀਸੀ ਲੈ ਓਬੀਸੀ ਨੇ ਵੀ ਕਰਤਾ, ਦੂਜੀ ਚੀਜ਼ ਓਬੀਸੀ ਦੀਆਂ 75 ਕਾਸਟਾਂ ਪੰਜਾਬ 'ਚ ਬਿਲਕੁਲ ਬਾਈਕਾਟ ਕਰਦੀਆਂ ਇਹੋ ਜਿਹੇ ਘਟੀਆ ਬੰਦੇ ਆ। ਅੱਛਾ ਇੱਕ ਚੀਜ਼ ਹੋਰ ਆ, ਮੈਂ ਆਪਣੇ ਭਾਈਚਾਰੇ ਨੂੰ ਗੱਲ ਕਹਿਣਾ ਚਾਹੁੰਦਾ, ਜਦ ਪਹਿਲੀ ਗੱਲ ਤਾਂ ਇਹ ਆ ਕਿ ਜਿੰਨਾ ਕੁ ਇਹਦਾ ਮਾਣ ਸਤਿਕਾਰ ਬਣਦਾ ਸੀ ਕਰ ਦਿੱਤਾ ਹੈ, ਸ਼੍ਰੋਮਣੀ ਅਕਾਲੀ ਦਲ ਅਤੇ ਹੋਰ ਪਾਰਟੀਆਂ ਵੀ ਜਿਹੜੀਆਂ ਨੂੰ ਲੈਣਗੀਆਂ, ਚਾਹੇ ਉਹ ਬੀਜੇਪੀ ਵੀ ਹੋਵੇ, ਉਹ ਵੀ ਸੁਣ ਲਏ, ਜੇਕਰ ਇਹਨੂੰ ਕੋਈ ਜਿਹੜੀ ਪਾਰਟੀ ਵੀ ਚਾਹੇ ਉਹ ਰਾਜਨੀਤਿਕ ਸਟੇਜ ਹੋਵੇ ਚਾਹੇ ਉਹ ਧਾਰਮਿਕ ਹੋਵੇ, ਇਹਨੂੰ ਕਿਸੇ ਪਦਵੀ 'ਤੇ ਵੀ ਖੜ੍ਹਾ ਕੀਤਾ, ਡੱਟ ਕੇ ਵਿਰੋਧ ਕਰਾਂਗੇ ਉਹ ਪਾਰਟੀ ਦਾ ਵੀ ਅਤੇ ਇਸ ਬੰਦੇ ਦਾ ਵਿਰੋਧ ਕਰਦੇ ਹੀ ਪਏ ਹਾਂ ਆਪਾਂ ਮੇਰੇ ਖਿਆਲ। ਇਸ ਕਰਕੇ ਇਹ ਜਿਹੜਾ ਵਿਰਸਾ ਨਾ ਇਹ ਵਿਰਸਾ ਖਰਾਬ ਕਰ ਰਿਹਾ, ਇਹ ਸਾਨੂੰ ਵਿਰਸਾ ਨਹੀਂ ਚਾਹੀਦਾ, ਇਸ ਕਰਕੇ ਰਾਮ ਨਾਮ ਸੱਤ ਹੈ ਜਲ ਪ੍ਰਵਾਹ ਕਰ ਦੇਦਾ। ਲੇਕਿਨ ਤੁਸੀਂ ਸੋਨੂ ਜੀ ਤੁਹਾਨੂੰ ਕੀ ਲੱਗਦਾ ਪੰਜਾਬ ਦੇ ਵਿੱਚ ਜਿਹੜੀਆਂ ਸਰਪੰਚੀ ਦੀਆਂ ਇਲੈਕਸ਼ਨਾਂ ਹੋਈਆਂ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਦੇਖੋ ਸਰਪੰਚੀ ਦੀਆਂ ਇਲੈਕਸ਼ਨਾਂ ਜਿਹੜੀਆਂ ਹੋਈਆਂ ਤੁਸੀਂ ਵੇਖਿਆ ਹੀ ਆ, ਕੋਈ ਚੁੱਲ੍ਹਾ ਟੈਕਸ ਨੂੰ ਰੋਣ ਡਿਆ ਵਿਚਾਰਾ ਕੋਈ ਕਿਤੇ, ਇਹ ਇਲੈਕਸ਼ਨਾਂ ਨਹੀਂ ਇਹ ਤਾਂ ਮਾਨਾਈਆਂ ਹੋਈਆਂ ਵਾ, ਸਬਕ ਦਿੱਤਾ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਸਬਕ ਦਿੱਤਾ, ਉਹ ਸਬਕ ਪਤਾ ਕੀ ਦਿੱਤਾ ਵੀ ਇੱਦਾਂ ਇਲੈਕਸ਼ਨਾਂ ਹੁੰਦੀਆਂ ਹੁਣ ਅਗਲੇ ਜਿਹੜੇ ਅਗਲੀ ਵਾਰੀ ਇਲੈਕਸ਼ਨ ਆਉਣਗੇ ਇਹ ਤੋਂ ਵੀ ਖਤਰਨਾਕ ਹੋਣਗੀਆਂ, ਕਿਉਂਕਿ ਜਦੋਂ ਅਸੀਂ ਕਿਸੇ ਨਾਲ ਜਾਤੀ ਕਰਦੇ ਹਾਂ ਨਾ ਫਿਰ ਸਾਡੇ ਅੰਦਰ ਵੀ ਉਹ ਚੀਜ਼ ਹੋਣੀ ਚਾਹੀਦੀ ਵੀ ਅੱਜ ਅਸੀਂ ਕਰ ਲਈ ਅਤੇ ਕੱਲ੍ਹ ਨੂੰ ਉਹਨੇ ਵੀ ਕਰਨੀ ਆ, ਇਸ ਕਰਕੇ ਉਹਨਾਂ ਕੁ ਕਰਨਾ ਚਾਹੀਦਾ ਜਿੰਨਾ ਕੁ ਸਹਿ ਸਕੀਏ। ਮੇਰੇ ਹਿਸਾਬ ਨਾਲ ਇਹਨਾਂ ਕੋਲ ਸਹਿ ਨਹੀਂ ਜਾਣਾ, ਕਾਰਨ ਬਹੁਤ ਲਿਆ, ਬਹੁਤ ਜ਼ਿਆਦਾ ਕੀਤਾ, ਮਤਲਬ ਇਹਨਾਂ ਨੇ ਰਿਕਾਰਡ ਤੋੜਤੇ। ਲੇਕਿਨ ਜੇਕਰ ਅਸੀਂ ਪਹਿਲਾਂ ਵੀ ਤੁਹਾਡੇ ਨਾਲ ਕੰਗਣਾ ਰਣੌਤ ਨੂੰ ਲੈ ਕੇ ਗੱਲਬਾਤ ਕੀਤੀ ਸੀਗੀ, ਉਸ ਟਾਈਮ ਵੀ ਤੁਸੀਂ ਬੜੇ ਗਰਮ ਨਜ਼ਰ ਆਏ ਸੀ ਕੰਗਣਾ ਰਣੌਤ ਨੂੰ ਲੈ ਕੇ, ਲੇਕਿਨ ਤੁਹਾਡੀ ਸਰਕਾਰ ਵੀ ਆ ਹਰਿਆਣਾ ਅਤੇ ਹਿਮਾਚਲ ਦੇ ਵਿੱਚ, ਕੀ ਲੱਗਦਾ ਹੁਣ ਇੱਕ ਫਿਲਮ ਨੂੰ ਜਿਹੜਾ ਰਿਲੀਜ਼ਿੰਗ ਦੇ ਜਿਹੜੇ ਆਰਡਰ ਮਿਲ ਗਏ ਨੇ, ਹੁਣ ਲੱਗਦਾ ਨਹੀਂ ਕਿ ਉਹ ਪੰਜਾਬੀਆਂ ਨੂੰ ਡਾਊਨ ਦਿਖਾਉਂਦੀ ਨਜ਼ਰ ਆਏਗੀ? ਡਰਾਮੇਬਾਜ ਔਰਤ ਹੈ, ਉਹ ਪਾਗਲ ਔਰਤ ਹੈ, ਉਹਦੇ ਕੋਲ ਮੇਰੇ ਕੋਲ ਪੈਸੇ ਪੂਹੇ ਲੈ ਜਾਓ ਭਰਾਵਾ, ਉਹਦੇ ਕੋਲ ਦਿਮਾਗ ਦਮੁਗ ਦਾ ਇਲਾਜ ਕਰਾਓ, ਉਹਨੂੰ ਪਤਾ ਹੀ ਨਹੀਂ ਖਾਧੀ ਪੀਤੀ ਜੋ ਕੀ ਬੋਲ ਦਿੰਦੀ ਕਿੱਥੇ, ਉਹ ਵੀ ਇੱਕ ਕਲੰਕੀ ਆ ਜਿਹੜਾ, ਉਹ ਵੀ ਕਲੰਕੀ ਆ ਬੀਜੇਪੀ ਨੂੰ ਲੱਗ ਗਿਆ ਜਿਹੜਾ, ਉਹਦੇ ਭਰਾਵਾ ਬੀਜੇਪੀ ਮਾਫੀ ਮੰਗਦੀਆਂ ਨੇ ਛੱਡ ਦਿਓ, ਆਏ ਦਿਨ ਕੋਈ ਨਾ ਕੋਈ ਬਿਆਨ ਦੇ ਦਿੰਦੀ ਆ। ਉਹ ਕਹਿੰਦੀ ਪੰਜਾਬ ਦੇ ਨੌਜਵਾਨ ਸਾਡੇ ਇੱਥੇ ਆ ਕੇ ਡਰੱਗ ਵੇਚਦੇ ਨੇ, ਡਰੱਗੀ ਨੇ ਉੱਥੇ ਇਸ ਤਰ੍ਹਾਂ ਦੇ ਸਾਡੇ ਦੇ ਇਲਜ਼ਾਮ ਲਗਾਉਂਦੀ, ਤੁਸੀਂ ਕਹਿੰਦੇ ਹੋ ਖਾ ਪੀ। ਫਿਰ ਮੈਨੂੰ ਇੱਕ ਗੱਲ ਮੇਰਾ ਭਰਾ ਹੁਣ ਦੱਸ, ਜਿਹੜੇ ਬਾਰਡਰਾਂ 'ਤੇ ਬੈਠੇ ਉਹ ਪੰਜਾਬੀ ਆ, ਉਹ ਕੀ ਆ ਜਿਹੜੇ ਕਬੱਡੀ ਖੇਡਣ ਜਾਂਦੇ ਵਰਲਡ ਦੇ ਵਿੱਚ, ਉਹ ਕੌਣ ਪੰਜਾਬੀ ਆ? ਯਾਰ ਸਾਡੀ ਰੀਸ ਨਾ ਕਰ ਲੈਣੀ ਕਿਤੇ, ਮੈਨੂੰ ਇੱਕ ਗੱਲ ਦੱਸੋ ਜਿਹੜੇ ਠੇਕੇ 'ਤੇ ਸ਼ਰਾਬ ਪੀਣ ਜਾਂਦੇ ਉਹ ਕੀ ਅਸੀਂ ਉਹਨਾਂ ਨੂੰ ਕਹਿੰਦੇ ਹਾਂ? ਆ ਚਲੋ ਮੇਰੇ ਨਾਲ ਗੁਰਦੁਆਰਿਆਂ ਦੇ ਬਾਹਰ ਸ਼ਰਾਬ ਦੇ ਠੇਕੇ ਖੁੱਲ੍ਹੇ ਕਈਆਂ ਜਗ੍ਹਾ 'ਤੇ, ਹਿਮਾਚਲ ਦੇ ਵਿੱਚ ਇਹ ਲਾਗੇ ਸਾਡੇ ਲੈਣ ਆਉਂਦੀ ਉੱਥੇ ਪੰਜਾਬੀਆਂ ਕੋਲ, ਇਹਨੂੰ ਬੈਠੀ ਨੂੰ ਚੇਤਾ ਆ ਗਿਆ, ਇਹ ਖੁਦ ਲੈਂਦੀ ਹੈ, ਇਹਦਾ ਡੋਪ ਟੈਸਟ ਕਰਾਓ। ਮੈਂ ਤਾਂ ਹੀ ਤਾਂ ਕਿਹਾ ਮਾਨਸਿਕ ਰੋਗੀ ਹੈ ਇਹਦੀ, ਇਹਨੂੰ ਸੀਰੀਅਸ ਨਾ ਲਿਆ ਕਰੋ, ਪਾਗਲ ਔਰਤ, ਇਹਦਾ ਇਲਾਜ ਲੂਜ ਕਰਾਓ, ਜੇ ਪੈਸਿਆਂ ਦੀ ਲੋੜ ਆ ਮੈਂ ਦਊਂਗਾ ਥੋੜ੍ਹੇ ਬਹੁਤ ਜਿੰਨੇ ਕੁ ਹੈਗੇ ਮੇਰੇ ਕੋਲ ਮੈਂ ਦੇ ਦੂੰ, ਇਹਦਾ ਇਲਾਜ ਕਰਾਓ। ਇਹੋ ਹੀ ਪੰਜਾਬੀ ਆ ਜਿਹਨਾਂ ਨੂੰ ਕਹਿੰਦੀ ਹਾਂ ਗਾਣਿਆਂ 'ਚ ਮੈਨੂੰ ਕੰਮ ਦੇ ਦਿਓ, ਵੀ ਯਾਰ ਇਹ ਤਾਂ MP ਬਣ ਕੇ ਵੀ ਸ਼ਦਾਈ ਕੁੱਟੀ ਜਾਂਦੀ, ਇਹਨੂੰ ਪਤਾ ਹੀ ਨਹੀਂ ਅਕਲ, ਇਹਨੂੰ ਆਈ ਨਹੀਂ ਹਲੇ ਤੱਕ, ਅਤੇ ਇਸ ਕਰਕੇ ਇਹ ਬੀਜੇਪੀ ਵੀ ਇਹਨੂੰ ਕਹਿੰਦੀ ਵੀ ਆਹ ਤੇਰੇ ਘੜੀ ਹੱਥ ਜੁੜੇ, ਤੈਨੂੰ ਪਨੌਤੀ ਨੂੰ ਹੀ ਕਿੱਥੋਂ ਲੈ ਲਿਆ, ਇਹ ਵਾਇਰਸ ਜਿਹੜੇ ਆਏ ਉਹਨਾਂ ਤੋਂ ਵੀ ਖਤਰਨਾਕ ਵਾਇਰਸ ਇੱਕ ਬੀਜੇਪੀ 'ਚ ਵੜ ਗਿਆ, ਇਹਨੇ ਬੀਜੇਪੀ ਦੇ ਜਿਹੜਾ ਤੇਲ ਦੇ ਦੇਣਾ, ਇਹ ਵਿਰਸੇ ਵਲਟੋ ਇਹਦੀ ਮਾਸੀ ਦੀ ਕੁੜੀ ਲੱਗਦੀ, ਮੈਨੂੰ ਇਹ 'ਚ ਦਾਂ ਦੀ ਹੈਗੀ ਹੈ। ਲੇਕਿਨ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਹੁਣ ਬਾਈ ਇਲੈਕਸ਼ਨ ਆਉਣ ਜਾ ਰਹੀਆਂ, ਲੁਧਿਆਣਾ ਦੇ ਵਿੱਚ ਵੀ ਆ ਰਹੇ ਨੇ, ਇੱਕ ਬੰਨੇ ਜਿਹੜਾ ਬਹੁਤ ਵੱਡੇ ਕਾਸਟ ਹੋ ਜਾ ਰਹੇ ਨੇ, ਉਹ ਦੂਸਰੇ ਬੰਨੇ ਦੀਪ ਸਿੱਧੂ ਦੇ ਬ੍ਰਦਰ ਜਿਹੜੇ ਨੇ ਉਹ ਵੀ ਇਲੈਕਸ਼ਨ ਲੜਨ ਜਾ ਰਹੇ ਨੇ, ਸਿੱਖ ਕੌਮ ਕਿਸ ਤਰ੍ਹਾਂ ਉਹਨਾਂ ਦਾ ਸਾਥ ਦੇਗੀ? ਔਰ ਖਾਸ ਤੌਰ 'ਤੇ ਕਿਉਂਕਿ ਅਕਸਰ ਹੀ ਤੁਹਾਨੂੰ ਦੇਖਿਆ ਜਾਂਦਾ, ਤੁਸੀਂ ਬਹੁਤ ਸਾਰੇ ਜਿਹੜੇ ਲੋਕਾਂ ਦਾ ਜਿਹੜਾ ਸਾਥ ਦਿੰਦੇ ਹੋਏ ਨਜ਼ਰ ਆਉਂਦੇ, ਔਰ ਅੰਮ੍ਰਿਤਪਾਲ ਦੇ ਜਿਵੇਂ ਜਿਸ ਤਰ੍ਹਾਂ ਅੰਮ੍ਰਿਤਪਾਲ ਨੂੰ ਇੱਕਦਮ ਹੀ ਕਲੀਨ ਸਵੀਪ ਕੀਤੀ ਗਈ, ਤੁਹਾਨੂੰ ਲੱਗਦਾ ਉੱਥੇ ਕਲੀਨ ਸਵੀਪ ਹੋਏਗੀ? ਦੇਖੋ ਗੱਲ ਇਸ ਤਰ੍ਹਾਂ ਵਾ ਕਿ ਜਿਹੜੀ ਇਲੈਕਸ਼ਨ ਦੀ ਗੱਲ ਆ ਨਾ, ਅਤੇ ਜਿਹੜੇ ਕੰਜਰ ਬਾਰੇ ਆਪਾਂ ਗੱਲ ਕਰਨ ਡੇ ਹਾਂ, ਜਿਹੋ ਜਿਹੇ ਦੱਲਿਆਂ ਨੂੰ ਲੋਕ ਇਲੈਕਸ਼ਨ ਲੜਾ ਸਕਦੇ, ਅਤੇ ਜਿਨ੍ਹਾਂ ਨੇ ਆਪਣੇ ਪਰਿਵਾਰ ਸ਼ਹੀਦ ਕਰਾਏ ਉਹਨਾਂ ਨੂੰ ਕਿਉਂ ਨਹੀਂ? ਠੀਕ ਹੈ, ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਭਾਈ
यहोजे बंदे नत्थ नहीं पैंदी। ये खड़ा होया सी उहदे विरुद्ध दे विच, हालांकि सारी कौम ने मना किया सी, फिर भी ये मत्थे ते दाग लवा गया, आए दाने दे दाग लाउंदे रहना है ना। जेकर आने वाले समय दे विच एहो जे गंदे लीडरां नूं नकार करन वास्ते सानूं अमृतपाल वर्गे भैण भरावां दे नाल खड़ना पएगा ना, साडी उहदे जाति दुश्मनी नहीं आ, ठीक आ, आपां उहदे नाल खड़ांगे ते असीं सूझवान भैण भरा जिहड़े आ ਉਹ ਲੈ ਕੇ ਅੱਗੇ ਆਵਾਂਗੇ ਤੇ ਪੰਥ ਦੀ ਜਿਹੜੀ ਬੜੋਤਰੀ ਕਰਾਂਗੇ ਤੇ ਇਹੋ ਜਿਹੇ ਬੰਦਿਆਂ ਦਾ ਕਿਨਾਰਾ ਕਰਾਂਗੇ। ਬਿਲਕੁਲ ਸੋਨੂ ਜੀ, ਤੁਸੀਂ ਕੀ ਸਮਝਦੇ ਹੋ ਕਿ ਇੱਕ ਬੰਨੇ ਅੰਮ੍ਰਿਤਪਾਲ, ਦੂਸਰੇ ਬੰਨੇ ਅਮਰਿੰਦਰ ਜਿਹੜੇ ਰਾਇਆ ਵੜਿੰਗ ਦੀ ਮਿਸਿਜ਼ ਨੇ, ਬਹੁਤ ਵੱਡੇ ਵੱਡੇ ਨਾਮ ਨੇ ਦੂਸਰੇ ਪਾਸੇ, ਇੱਕ ਬੰਨੇ ਦੀਪ ਸਿੱਧੂ ਦਾ ਬ੍ਰਦਰ ਜਿਹੜੇ ਨੇ ਉਹ ਕਾਸਟ ਕਰਨ ਜਾ ਰਹੇ ਨੇ, ਕਿਸ ਤਰ੍ਹਾਂ ਲੱਗਦਾ ਤੁਹਾਨੂੰ, ਕਿੱਡਾ ਕੋਈ ਮੁਕਾਬਲਾ ਤੁਹਾਡਾ ਲੱਗਦਾ? ਕੋਈ ਮੁਕਾਬਲਾ ਨਹੀਂ, ਚੋਣ ਲੜਨਾ ਅਧਿਕਾਰ ਆ ਸਾਰਿਆਂ ਦਾ, ਹਰ ਕਿਸੇ ਦਾ, ਪਰ ਵੋਟ ਉੱਥੋਂ ਦੇ ਲੋਕਾਂ ਨੇ ਪਾਉਣੀ ਆ, ਜਿਹੜੇ ਉੱਥੋਂ ਦੇ ਲੋਕਾਂ ਨੇ ਫੈਸਲਾ ਕਰਨਾ ਵਾ। ਅਸੀਂ ਅੰਮ੍ਰਿਤਸਰ ਦੇ ਰਹਿਣ ਵਾਲੇ ਹਾਂ, ਉੱਥੋਂ ਦੇ ਲੋਕਾਂ ਨੇ ਹੀ ਫੈਸਲਾ ਕਰਨਾ ਵਾ ਵੋਟ ਅਸੀਂ ਕਿਹਨੂੰ ਪਾਉਣੀ ਆ, ਕਿਹਨੂੰ ਨਹੀਂ ਪਾਉਣੀ। ਇਸ ਕਰਕੇ ਉਹ ਜਿਹੜੇ ਉੱਥੋਂ ਦੇ ਲੋਕ ਆ ਉਹੀ ਫੈਸਲਾ ਕਰਨਗੇ, ਤੁਹਾਡੇ ਸਾਹਮਣੇ ਆ ਜਾਣਾ ਵਾ। ਲੇਕਿਨ ਲੱਗਦਾ ਕਿ ਬਹੁਤ ਵਧੀਆ ਕੰਟੈਸਟ ਹੋਏਗਾ, ਔਰ ਜਿਸ ਤਰ੍ਹਾਂ ਵੀ ਸਰਕਾਰ ਨੇ ਭੂਮਿਕਾ ਦਿਖਾਈ ਸਰਪੰਚੀ ਇਲੈਕਸ਼ਨ 'ਚ, ਲੱਗਦਾ ਕਿ ਉੱਥੇ ਤਾਂ ਨਹੀਂ ਇਸ ਤਰ੍ਹਾਂ ਦਾ ਸਿਸਟਮ ਨਜ਼ਰ ਆਏਗਾ ਭਰਾਵਾ। ਇਹ ਤਾਂ ਲਾਗੇ ਜੇ ਜਾ ਕੇ ਪਤਾ ਲੱਗਣਾ ਵੀ ਐਨਓਸੀਆਂ ਦਿੰਦੇ ਆ ਕਿ ਨਹੀਂ ਦਿੰਦੇ, ਤਾਂ ਤੁਹਾਡੇ ਸਾਹਮਣੇ ਵੇਖੋ ਕੀ ਕਰਤਾ ਇਹਨਾਂ ਸਰਪੰਚੀ ਦੇ ਐਮਐਲਏ 'ਚ, ਪਤਾ ਨਹੀਂ ਕੀ ਕਰ ਦੇਣਾ ਇਹਨਾਂ ਨੇ, ਚਲੋ ਸਮਾਂ ਦੱਸੂਗਾ। ਲੇਕਿਨ ਲੱਗਦਾ ਦੂਸਰੇ ਸਿਆਸਤਦਾਨਾਂ ਨੂੰ ਸਿਖਾ ਕੇ ਕੁਛ ਨਾ ਕੁਛ, ਬਹੁਤ ਕੁਛ ਸਿਖਾ ਕੇ ਦੂਸਰੇ ਸਿਆਸਤਦਾਨ ਕਿਤੇ ਨਾ ਕਿਤੇ ਨਾ ਰਿਸ਼ਤੇਦਾਰੀਆਂ ਕੱਢ ਕੇ ਇੱਕ ਦੂਜੇ ਦਾ ਬਚਾਅ ਕਰ ਲੈਂਦੇ ਸੀ, ਪਰ ਮੈਂ ਤੁਹਾਨੂੰ ਦੱਸਾਂ ਵੀ ਆਉਣ ਵਾਲਾ ਸਮਾਂ ਜਿਹੜਾ ਇੱਦਾਂ ਦਾ, ਹੁਣ ਕੋਈ ਰਿਸ਼ਤੇਦਾਰੀਆਂ ਨਹੀਂ ਹੋਣੀਆਂ, ਕੋਈ ਕਿਸੇ ਦਾ ਬਚਾਅ ਨਹੀਂ ਹੋਣਾ। ਹੁਣ ਤੇ ਜਦੋਂ ਵੀ ਜਿਹੜਾ ਲੀਡਰ ਜਿੱਤਿਆ ਕਰੂਗਾ ਨਾ, ਉਹ ਬਦਲਾਖੋਰੀ ਦੇ ਹਿਸਾਬ ਨਾਲ, ਡਿਵੈਲਪਮੈਂਟ ਦੇ ਹਿਸਾਬ ਨਾਲ ਨਹੀਂ ਜਿੱਤਿਆ ਕਰੂਗਾ। ਇਹ ਆਪ ਆਮ ਲੋਕਾਂ ਦੀ ਗੱਲ ਕਰਦੇ ਸੀ, ਆਮ ਘਰਾਂ ਦੀ ਗੱਲ ਕਰਦੇ ਸੀ, ਲੱਗਦਾ ਨਹੀਂ ਕਿ ਸਿਆਸਤ ਹਰ ਇੱਕ ਵਿਅਕਤੀ ਨੂੰ ਖਾਸ ਬਣਾ ਦਿੰਦੀ ਹੈ? ਦੇਖੋ ਮੇਰੇ ਹਿਸਾਬ ਨਾਲ ਨਾ ਇਹਨਾਂ ਨੇ ਰਿਕਾਰਡ ਹੀ ਤੋੜਤੇ, ਇਹ ਆਮ ਨਹੀਂ, ਇਹਨਾਂ ਨੂੰ ਖਾਸ ਰੱਖਣਾ ਚਾਹੀਦਾ, ਇਹ ਖਾਸ ਖਾਸ ਬੰਦੇ ਹੀ ਆ ਇਹਨਾਂ ਦੇ ਨਾਲ, ਆਮ ਕਿਹੜਾ ਕੋਈ, ਆਮ ਤੇ ਵਿਚਾਰੇ ਕੋਈ ਸੜਕ ਤੇ ਬੈਠਾ, ਕੋਈ ਕਿਤੇ ਬੈਠਾ, ਮੈਨੂੰ ਬੜਾ ਦੁੱਖ ਹੁੰਦਾ ਇਸ ਨਗਰੀ ਦੇ ਵਿੱਚ ਨਾ, ਪੰਜ ਵਿਧਾਇਕ ਨੇ, ਪੰਜਾਂ ਵਿਧਾਇਕਾਂ ਦੇ ਤੁਹਾਨੂੰ ਹਰ ਇੱਕ ਹਲਕੇ 'ਚ ਲੈ ਜਾਣਾ, ਤੁਸੀਂ 100 ਬੰਦੇ ਨੂੰ ਪੁੱਛੋ ਵੀ ਤੁਹਾਡੇ ਐਮਐਲਏ ਦਾ ਨਾਂ ਕੀ, ਉਹਨਾਂ ਕਹਿਣਾ ਮੈਨੂੰ ਨਹੀਂ ਪਤਾ, ਉੱਥੇ ਪੁੱਛੋ ਤੁਹਾਡੇ ਕੌਂਸਲਰ ਦਾ ਨਾਂ ਕੀ, ਉਹ ਦੱਸ ਦੇਣਗੇ ਤੁਹਾਨੂੰ, ਕਿਉਂਕਿ ਲੋਕਾਂ ਨੂੰ ਪਤਾ ਹੁੰਦਾ ਸੀ ਲੋਕਾਂ ਨੇ ਟਰੱਸਟ ਲੈਣਾ ਹੀ ਛੱਡਤਾ, ਲੋਕ ਬਹੁਤ ਤੰਗ ਆਏ ਸੀਗੇ ਕੈਪਟਨ ਸਾਹਿਬ ਤੋਂ, ਬਾਦਲ ਸਾਹਿਬ ਤੋਂ, ਅਤੇ ਉਹਨਾਂ ਨੇ ਚੁੱਕੇ ਵੋਟਾਂ ਪਾਤੀਆਂ 92 ਜਿਤਾਤੇ, ਪਰ 92 ਨੂੰ ਕਦਰ ਕਰਨੀ ਚਾਹੀਦੀ ਸੀ ਉਹਨਾਂ ਲੋਕਾਂ ਦੀ। ਅੱਜ ਆਏ ਦੇਣੀ ਵਿਵਾਦਤ ਬਿਆਨ, ਕਿਸੇ ਨੂੰ ਪਤਾ ਹੀ ਨਹੀਂ, ਕੋਈ ਚੁਟਕੀ ਮਾਰਦਾ MSP ਦੇ ਦਿੰਦਾ, ਫਿਰ ਮੰਤਰੀਆਂ ਦਾ ਹੀ ਨਹੀਂ ਪਤਾ ਮੰਤਰੀ ਕਿਹੜੇ ਬਦਲ ਜਾਂਦੇ, ਕਦੋਂ ਨਵਾਂ ਆ ਗਿਆ, ਕਿਹੜਾ ਚਲੇ ਗਿਆ, ਫਿਰ ਸਿਸਟਮ ਇੱਦਾਂ ਦਾ ਹੋ ਗਿਆ ਵੀ ਇਹਨਾਂ ਦਾ ਪਤਾ ਹੀ ਨਹੀਂ ਵੀ ਫਲਾਨਾ ਕੌਣ ਆ, ਕਿਹੜਾ ਕਿਹੜੇ ਵੇਲੇ DC ਪਤਾ ਨਹੀਂ, ਆਏ 6 ਮਹੀਨੇ ਨਹੀਂ ਕੱਢਦਾ, DC ਬਦਲ ਦਿੰਦੇ ਇੱਥੋਂ, ਕੋਈ ਨਾ ਕੋਈ ਅਫਸਰ ਬਦਲ ਦਿੰਦੇ ਆ। ਨਸ਼ਾ ਬਹੁਤ ਜ਼ਿਆਦਾ ਵੱਧ ਗਿਆ ਪੰਜਾਬ 'ਚ, ਔਰ ਐਸੇ ਹਾਲਾਤ ਅੱਜ ਪੰਜਾਬ ਦੇ ਬਣ ਗਏ ਕਿ ਪੰਜਾਬ ਦੇ ਨੌਜਵਾਨ ਪੰਜਾਬ ਨੂੰ ਛੱਡ ਛੱਡ ਕੇ ਬਾਹਰ ਜਾ ਰਹੇ ਆ, ਔਰ ਪਾਣੀ ਜਿਹੜਾ ਵਾ ਉਹ ਹੋਰ ਥੱਲੇ ਧਰਤੀ 'ਤੇ ਜਾਈ ਰਿਹਾ, ਆਉਣ ਵਾਲਾ ਸਮਾਂ ਚਿੰਤਾ ਦਾ ਵਿਸ਼ਾ ਵਾ। ਔਰ ਜਦੋਂ ਕਿਤੇ ਅਸੀਂ ਕਹਿੰਦੇ ਸਾਨੂੰ ਨੌਕਰੀ ਦਿਓ, ਜਦੋਂ ਅਸੀਂ ਕਹਿੰਦੇ ਨਾ ਸਾਨੂੰ ਨੌਕਰੀ ਦਿਓ, ਉਦੋਂ ਜਾਤੀ ਧਰਮ ਦੇ ਨਾਂ 'ਤੇ ਲੜਾ ਦਿੱਤਾ ਜਾਂਦਾ। ਜਦੋਂ ਅਸੀਂ ਕਹਿੰਦੇ ਹਸਪਤਾਲਾਂ 'ਚ ਡਾਕਟਰ ਨਹੀਂ ਆ, ਉਹ ਕਹਿੰਦੇ ਜੀ ਸੈਂਟਰ ਸਰਕਾਰ ਨੇ ਪੈਸੇ ਰੋਕਤੇ। ਅਸੀਂ ਕਹਿੰਦੇ ਸਫਾਈ ਨਹੀਂ ਆ, ਉਹ ਕਹਿੰਦੇ ਜੀ ਮੋਦੀ ਨੇ ਵੇਖੋ ਸਾਡੇ ਸਾਰਾ ਹੀ ਕੰਮ ਕਾਰ ਹੀ ਠੱਪ ਕਰਤੇ। ਅਸੀਂ ਫਿਰ ਕਹਿੰਦੇ ਬਿਜਲੀ ਮਹਿੰਗੀ ਹੋ ਗਈ, ਸਾਡਾ ਧਿਆਨ ਭਟਕਾਉਣ ਲਈ ਕਹਿ ਦਿੰਦੇ, ਉਹ ਵੇਖੋ ਕਿਸਾਨਾਂ ਦੇ ਨਾਲ ਅਤਿਆਚਾਰ ਹੋਣ ਡਿਆ। ਉਹ ਯਾਰ ਤੁਸੀਂ ਕਿਉਂ ਵਿਵਾਦਿਤ ਗੱਲਾਂ ਇੱਧਰ ਉੱਧਰ ਜੋੜ ਦਿੰਦੇ, ਕੰਮ ਕਰੋ, ਕੰਮ ਗਣਾਓ। ਅੱਜ ਤੁਸੀਂ ਦਰਬਾਰ ਸਾਹਿਬ ਦੇ ਬਾਹਰ ਕੀਰਤਨ ਚੱਲ ਜਾਂਦਾ ਸੀ, ਉੱਥੇ ਸਕਰੀਨਾਂ ਵੇਖੋਗੇ, ਉਹ ਕਿਤੇ ਨਾ ਕਿਤੇ ਤਕਲੀਫ ਹੁੰਦੀ ਵੇਖ ਕੇ। ਤੁਸੀਂ ਐਡਵਰਟਾਈਜ਼ਮੈਂਟ ਕਰੋ, ਲੋਕਾਂ ਨੂੰ ਪਤਾ ਹੁੰਦਾ ਜਿਹੜੇ ਕੰਮ ਕੀਤੇ ਆ, ਪਰ ਕਿਤੇ ਨਾ ਕਿਤੇ ਆਣ ਕੇ ਇਸ ਚੀਜ਼ ਦੀ ਤਕਲੀਫ ਹੁੰਦੀ ਹੈ। 11 ਟੋਲ ਪਲਾਜ਼ੇ ਪੰਜਾਬ 'ਚ ਹੋਰ ਨਵੇਂ ਲੱਗਣ ਜਾ ਰਹੇ ਆ, ਉਹ ਵੀ ਤੁਹਾਡੀਆਂ ਜੇਬਾਂ 'ਤੇ ਹੀ ਜਿਹੜਾ ਅਸਰ ਪੈਣਾ। ਤੁਸੀਂ ਇੱਕ ਗੱਲ ਮੈਨੂੰ ਦੱਸੋ, ਤੁਸੀਂ ਜਰਨਲਿਸਟ ਜੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ? ਘੱਟੋ ਘੱਟ ਅੰਮ੍ਰਿਤਸਰ ਨਹੀਂ, ਜਰਨਲਿਜ਼ਮ 'ਚ ਮੈਨੂੰ 23 ਸਾਲ ਹੋ ਗਏ। 23 ਸਾਲ ਹੋ ਗਏ ਆ, ਤੁਸੀਂ ਜ਼ਿੰਦਗੀ ਦੇ 23 ਸਾਲ ਆਪਣੇ ਸਮਰਪਿਤ ਕਰਤੇ ਲੋਕਾਂ ਨੂੰ, ਕਦੀ ਕਿਤੇ ਜਾ ਕੇ ਤੁਸੀਂ ਕਵਰੇਜ ਕਰਦੇ ਜੇ ਆਪਣੀ ਜਾਨ ਜੋਖਮ 'ਚ ਪਾ ਕੇ, ਕੁਛ ਸਰਕਾਰ ਨੇ ਤੁਹਾਨੂੰ ਸਹੂਲਤ ਦਿੱਤੀ ਅੱਜ ਤੱਕ? ਆਉਣ ਵਾਲਾ ਸਮਾਂ ਜਿਹੜਾ ਵਾ, ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਸੀਗਾ 5 ਲੱਖ ਰੁਪਏ ਦਾ ਬੀਮਾ ਦੇਵਾਂਗੇ, ਲੇਕਿਨ ਉਹ ਵੀ ਮੇਰਾ ਖਿਆਲ ਹਵਾ ਹੋਈ। ਜੇਕਰ ਇਹੀ ਜਰਨੈਲ ਦੀ ਸੋਚ ਲੈ ਕੇ ਚੱਲਦੇ ਮਹਾਰਾਜਾ ਰਣਜੀਤ ਸਿੰਘ ਦੀ, ਤੇ 50 ਸਾਲ ਤੋਂ ਬਾਅਦ ਤੁਸੀਂ ਜ਼ਿੰਦਗੀ ਦੇ ਨਜ਼ਾਰੇ ਲੈਣੇ ਸੀ। ਇੱਕ ਗੱਲ ਜ਼ਰੂਰ ਮੈਨੂੰ ਤੁਹਾਡੀ ਆ ਗੱਲ ਦੀ ਚੇਤਾ ਆ ਗਿਆ, ਤੁਸੀਂ ਜਰਨਲਿਜ਼ਮ ਦੀ ਗੱਲ ਕੀਤੀ, ਮੇਰੇ ਨਾਲ ਬੜੇ ਵੱਡੇ ਵੱਡੇ ਆਮ ਆਦਮੀ ਪਾਰਟੀ ਦੇ MLA, ਉਦੋਂ MLA ਨਹੀਂ ਸੀ ਬਣੇ, ਬੜੇ ਵੱਡੇ ਵੱਡੇ ਲੀਡਰ ਜਿਹੜੇ ਸੀ ਉਹ ਬੈਠਦੇ ਸੀਗੇ, ਤੇ ਮੈਨੂੰ ਕਹਿੰਦੇ ਕੀ ਹੋਣਾ ਚਾਹੀਦਾ। ਮੈਂ ਕਹਿੰਦਾ ਸੀਗਾ ਕਿ ਜਰਨਲਿਸਟ ਦੇ ਬੱਚਿਆਂ ਦੀ ਜ਼ਿੰਦਗੀ ਸੇਫ ਹੋਣੀ ਚਾਹੀਦੀ ਹੈ, ਲੇਕਿਨ ਉਹ ਕਹਿੰਦੇ ਉਹ ਵਾਅਦਾ ਕਰਾਂਗੇ, 2.5 ਸਾਲ ਹੋ ਗਿਆ ਹਜੇ ਤੱਕ ਉੱਥੇ ਵੀ ਕੋਈ ਨਹੀਂ ਆਇਆ, ਹਾਲਾਂਕਿ ਕਾਰਡ ਜ਼ਰੂਰ ਕੱਟੇ ਗਏ ਸਾਡੇ ਜ਼ਿਲ੍ਹੇ। ਦੇਖੋ ਮੀਡੀਆ ਨੂੰ ਬਹੁਤ ਜ਼ਿਆਦਾ ਕੁਛ ਮਿਲਣਾ ਚਾਹੀਦਾ, ਕਿਉਂਕਿ ਜਿਹੜੇ ਬੰਦੇ ਨੇ ਆਪਣਾ ਜੀਵਨ ਹੀ ਸਮਰਪਿਤ ਕਰਤਾ, ਯਾਰ ਤੁਸੀਂ ਸਾਡੀਆਂ ਗੱਲਾਂ ਲੋਕਾਂ ਤੱਕ ਪਹੁੰਚਾਉਂਦੇ ਜੇ, ਅਸੀਂ ਤੁਹਾਡੇ ਲਈ ਕੀ ਕਰਦੇ ਹਾਂ? ਕੁਛ ਵੀ ਨਹੀਂ ਕਰਦੇ। ਅਸੀਂ ਕੀ ਕਰਦੇ? ਸਾਡੇ ਖਿਲਾਫ ਕਿਤੇ ਲੀਡਰ ਦੇ ਕੋਈ ਬਿਆਨ ਲੱਗ ਗਿਆ ਤਾਂ ਚੈਨਲ ਬੰਦ ਕਰਾ ਸਕਦੇ ਹਾਂ, ਤੁਹਾਡੇ ਨਾਲ ਧੱਕਾ ਕਰ ਸਕਦੇ ਹਾਂ, ਤੁਹਾਡੇ ਦੇ ਪਰਚੇ ਕਰਾ ਸਕਦੇ ਹਾਂ, ਤੁਹਾਨੂੰ ਘਰੋਂ ਬੇਘਰ ਕਰ ਸਕਦੇ ਹਾਂ, ਤੁਹਾਡੇ ਲਈ ਕੋਈ ਰੋਜ਼ਗਾਰ ਪੈਦਾ ਨਹੀਂ ਕਰ ਸਕਦੇ,
इस करके तुहानू असीं दे पता की सकते हैं जे खबर साडे खिलाफ लई परचा जरूर दे दांगे। इस तों वध असीं तुहानू कुछ नहीं दे सकते। और मेरी एक गल याद रखियो, रह रस दा टाइम गुरु नगरी च खलोते हाँ, समा किते परमात्मा दा पता नहीं हुंदा किहड़े वेले कित्थे भादे। भगवंत मान दा भी पता नहीं सी, जे किते तेरा भरा किसी जगह ते विधानसभा पार्लीमेंट दीआं पौड़ियां चढ़ गया ना, पहली आवाज़ जबान तो इसे मीडिया से निकलूगी। जिस मीडिया ने सानू किसी जगह पर बिठाया, लोगों तक पहुँचाया, इसे मीडिया का हाथ नारा मारू। तेरा भरा पहला तो मैं याद करा दी भी तू क्या सी, जे मैं ना ये गल का जवाब दिता तो मैं गुरु रामदास जवाब दे हूँ तुहानू नहीं। बिल्कुल बिल्कुल जी जी, लास्ट सवाल है मेरा तुहानू भी, की लगता है कि कंगना रनौत वालों हूँ लगता कि पंजाब के नौजवानों को दिखाया जाए? हो भाजी छड़ दो कंगना, मेरी गल सुनो, मैं गुरु का सिख हाँ, मैं कोई पढ़ नहीं चाहता, मेरी बेनती सुनो, मैं एक गल कहांगा तैनू गुरप्रीत, कंगना नू किसी पंजाबी भरा ने ऐसी जगह सट मारी है कि उहदे सट टिकाने लगी है। इसे करके मेरे ख्यालां नू सुपने विच वी पंजाबी नज़र आउंदे आ, छड दे कंगना विरसे ते आ, फिलहाल आपां नू टंगणा। वाहिगुरू जी का खालसा वाहिगुरू जी की फतह। बिल्कुल बिल्कुल, ये सन वो सिख नौजवान जिन्हां वल्लों अज विरसा सिंह बलटोहा का जो है पुतला फूकिया गया। दूसरे पास इन्हां दा कहना है कि पंजाब के कई मुद्दे ने, खास तौर पर जेकर पंजाब दे विच बाई इलैक्शन हुंदियां ने ते जेकर दीप सिद्धू दे ब्रदर जिहड़े ने वोटां दे विच खड़े हुंदे ने, इलैक्शन दे विच खड़े हुंदे ने, ते उहनां दा साथ जरूर सिख कौम दिंदी होई नज़र आएगी। लेकिन कितना कितें एक बार फिर तो जिहड़ा है कंगना रनौत की जिहड़ी फिल्म है वह दोबारा तो रिलीज़ हो जा रही है, जिसनों लैके अज एक बार फिर तो सिख जथेबंदियों के जो नुमाइंदे ने उन्हों का काफ़ी दिल जिहड़ा है वह विलुंदरिया होया नज़र आ रहा। तो उन्हों का कहना कि असी कंगना रनौत का जिहड़ा है बेशक विरोध करते हुए नज़र आने, लेकिन कितना कितें उन्हों का यह भी कहना कि वह दिमागी संतुलन खो चुकी है तो उसका इलाज होना बहुत जरूरी है। लेकिन कितना कितें हुण 13 तरीक न जो है 13 नवंबर में जो है वो इलैक्शन जी बाई पोल जी हो जा रही है, उस तो बाद पता लग पाएगा कि कौन चार सीटों के उत्ते जो है जिता है, कि जिस तरह अमृतपाल लोगों वालों बहुत प्यार मिला सी, उस तरह ही कि दीप सिद्धू के भरा प्यार मिलता है या नहीं, यह समा दसेगा। लेकिन कितना कितने हूँ उस लैके जरूर सियासी अखाड़ा पकता हुआ नज़र आएगा। कैमरामैन वंशधर गुरप्रीत सिंह, अमृतसर साहिब।